ਕਿ ਜਦੋਂ ਹਿਚਕੀ ਲੱਗੇ ਨਾ ਤੇ ਉਹਦਾ ਸਾਦਾ ਜਿਹਾ ਘਰ ਵਿੱਚ ਜਿਹੜਾ ਤੁਸੀਂ ਇਲਾਜ ਕਰ ਸਕਦੇ ਹੋ ਕਿ ਘਰਾਂ 'ਚ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਪਲਾਸਟਿਕ ਦੇ ਬੈਗ ਹੁੰਦੇ ਨੇ ਜਾਂ ਸ਼ਾਪਰ ਬੈਗ ਹੁੰਦੇ ਨੇ, ਉਹ ਕੋਈ ਇਸ ਸਾਈਜ਼ ਦਾ ਲਵੋ ਜਿਹੜਾ ਤੁਹਾਡੇ ਸਿਰ ਉੱਤੇ ਚੜਾਇਆ ਜਾ ਸਕੇ। ਉਹ ਤੁਸੀਂ ਸਿਰ ਤੇ ਚੜਾ ਕੇ ਨਾ ਤੇ ਇੱਥੇ ਆਪਣੀ ਗਰਦਨ ਦੇ ਉੱਤੇ ਉਹਨੂੰ ਬੰਦ ਕਰ ਲੈਣਾ ਤਾਂ ਕਿ ਬਾਹਰੋਂ ਹਵਾ ਨਾ ਜਾਵੇ ਤੇ ਜਿਹੜੀ ਸਾਹ ਦੀ ਹਵਾ ਬਾਹਰ ਨਿਕਲੇਗੀ ਉਹੀ ਅੰਦਰ ਜਾਏਗੀ। ਇਹਨੂੰ ਕਹਿੰਦੇ ਨੇ ਕਲੋਜ਼ ਬਰੀਥਿੰਗ। ਠੀਕ ਹੈ ਨਾ। ਇਹਦੇ 'ਚ ਕੀ ਹੋਏਗਾ ਕਿ ਜਿਹੜੀ ਕਾਰਬਨ ਡਾਈਆਕਸਾਈਡ ਬਾਹਰ ਨਿਕਲ ਰਹੀ ਹੈ ਅਸੀਂ ਉਹੀ ਅੰਦਰ ਲੈ ਕੇ ਜਾ ਰਹੇ ਹਾਂ ਤੇ ਜਦੋਂ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਧੇਗੀ ਨਾ ਸਾਡੇ ਜਿਸਮ ਦੇ ਵਿੱਚ ਤੇ ਉਹ ਜਿਹੜਾ ਹਿਚਕੀ ਦਾ ਅਮਲ ਹੈ ਉਹਨੂੰ ਰੋਕ ਦਿੰਦੀ ਹੈ ਤੇ ਬਮੁਸ਼ਕਲ ਕੋਈ 1 2 3 ਮਿੰਟ ਜਾਂ ਜਿੰਨਾ ਚਿਰ ਕੋਈ ਰੋਕ ਸਕੇ ਉਹਦੇ ਤੇ ਜਿਸਲੇ ਉਹਦਾ ਸਾਹ ਬਿਲਕੁਲ ਹੀ ਘੁੱਟਣ ਲੱਗ ਜਾਵੇ ਤੇ ਫਿਰ ਜ਼ਾਹਿਰ ਹੈ ਉਹ ਤੁਹਾਡੇ ਕਿਆ ਬਗੈਰ ਹੀ ਉਹਨੂੰ ਲਾ ਕੇ ਪਰੇ ਸੁੱਟ ਦੇ।